नहीं नहीं वो नेट पे होगी प्रॉब्लम मेरे तो बहुत ज़्यादा है कि मेरे भी फोन दी मन के आती है कि मैं कुछ भी काम कर लवां आप हुण आप 10-15 मिनट फोन चल गया हाँ कोई बात आप नहीं बस है पूरी बांझ हो गई आ सारे दर्द हो गई मोटियां दे विच ते मैं पर्स भी नहीं पा सकती इत्थे माड़ा जिहा पर्स भी पा सीधी पर्स वाला कर दो नहीं मैं तो नहीं पाती किलो 2 किलो भी वेट मैं माड़ी जी दूरों सब्जी नहीं लिया सकती ਉਹਦੇ ਨਾਲ ਮੇਰੇ ਆ ਜਿਹੜੀ ਇਸ ਜਗ੍ਹਾ ਦੇ ਉੱਤੇ ਨਾ ਛਿੱਲੀਆਂ ਵੱਜ ਜਾਂਦੀਆਂ ਨੇ ਤਾਂ ਗੰਢਾਂ ਨਹੀਂ ਵੱਜ ਜਾਂਦੀਆਂ ਨੇ ਜਿਸ ਤਰ੍ਹਾਂ ਨਾ ਆ ਹੁਣ ਥੋੜੇ ਦਿਨ ਪਹਿਲਾਂ ਮੈਂ 3 ਸਲਵਾਰਾਂ ਕਟਿੰਗ ਕਰ ਲਈ ਸੀ ਕੰਟੀ ਕਲੈਪ ਵਾਲੀ ਸੀ ਉਹਦੇ ਨਾਲ ਆ ਬਸ ਇਦਾਂ ਜਿਹੜੇ ਕੰਮ ਨੂੰ ਦਿੱਕਤ ਉਹ ਕੰਮ ਕਰੀ ਨਾ ਕਰੋ ਕਰ ਦਿਓ ਕੰਮ पर मैं तो मसाला नहीं कौन छोड़ती हूँ सब्जी भी नहीं बनाऊँ कपड़े नहीं माल सकती माड़ा जा कुछ ज़्यादा कलाइयाँ नहीं बस आ ही सारी आ माड़ी की डस्टिंग कर ली है आ सारे आजकल ਦੀ ਪ੍ਰੋਬਲਮ ਹੈ ਨੀਂਦ ਨਹੀਂ ਆਉਂਦੀ ਤੇ ਉਹਦੇ ਵਿੱਚ ਆ ਧੌਣ ਦੇ ਵਿੱਚ ਅੰਦਰ ਸੂਈਆਂ ਚੁੱਭੀਆਂ ਸ਼ੁਰੂ ਹੋ ਜਾਂਦੀਆਂ ਔਰ ਇਹ ਪ੍ਰੋਬਲਮ ਤਕਰੀਬਨ 12 ਸਾਲ ਤੋਂ ਹੈ ਪਹਿਲਾਂ ਸੀ ਕਿ ਹੋਣਾ ਜਿਵੇਂ ਗੁਰਦੁਆਰੇ ਤੋਂ ਦੇਗੀ ਬਣਾਉਣੀ ਹੁੰਦੀ ਕੁਝ ਨਹੀਂ पर्ची नहीं पाती हम 2-3 साल तो पिनियां बनानी करने लुधियाने तो हां जी अमेरिका तो ठीक है और हां जी बस आपकी प्रॉब्लम है ये बैग के माड़ा जा चमकी डाल के बैग के थोड़े कपड़े मार ले कर ले उस तो बाद इन्ना छलियां पै जांदियां लत्तां दे विच इन्ने गिल्टे ਵੱਜ ਜਾਂਦੇ ਨੇ ਝਾੜੂ ਲਾਣਾ ਮਾੜਾ ਜਾ ਥੋੜਾ ਜਿਹਾ ਵੀ ਨੀਚੇ ਬੈਠ ਕੇ ਪੋਚਾ ਨਹੀਂ ਲਾ ਸਕਦੇ ਪ੍ਰੋਬਲਮ ਨਹੀਂ ਉਹਦੇ ਨਾਲ ਇੰਨੇ ਗਿਲਟੇ ਵੱਜ ਜਾਂਦੇ ਨੇ she's having problem all her body. She is having problem over here. She's having the cervical problem. Pain going in both arms. She's having pain here, everywhere. She's having the pain. I'm going to fix this problem. Firstly, I will check her out and then बस रिलैक्स हो जाओ कमर से भी ऐसा बिल्कुल नहीं कहना देना ठीक है अब थोड़ा उनसे ठीक है खड़े हुए इधर आओ उतार कर इतना खड़े हो आगे आ गए कोई जरक नहीं सकेगा कोई रिस्क नहीं रहेगा डरना नहीं नॉट बी स्केरी शर्माना नहीं डरना दो चीज़ें नहीं करनी ਰੌਲਾ ਪਾਈ ਨਾ ਡਰਨਾ रोड़ा पापा हुई मम्मी कर लेने वो ठीक है ये नहीं बांह ऊपर पूरी जाती है बस पेन होती है ना कोई पेन नहीं ना थक गया बहुत है जरा कोई करा बस ਇਹਨਾਂ ਦੇ ਅੰਗੂਠਿਆਂ ਦੀ ਮੈਨੂੰ ਪ੍ਰੋਬਲਮ ਬਹੁਤ ਰਹੀ ਹੈ ਕਿ ਮੇਰੇ ਮੈਂ 2-2.5 ਦਿਨ ਤੋਂ ਪਹਿਲਾਂ ਹੁਣ ਇੱਕ ਵਾਰ ਹਾਂਜੀ है ना होता है ਇਹਨਾਂ ਦੇ ਨਾ ਪਹਿਲਾਂ 1.5 ਸਾਲ ਦਾ ਆਹ ਅੰਗੂਠੇ ਚ ਦਰਦ ਰਹੀ ਇਹ ਸਹੀ ਹੋ ਗਿਆ ਹੁਣ ਇੱਧਰ ਰਹੀ ਹੁਣ ਦੋਨੋਂ ਸਹੀ ਨੇ ਇਹਦੀ 2.5 ਸਾਲ ਦਵਾਈ ਖਾਧੀ ਹੁਣ ਵਧੀਆ उसे मीटर लगा साइड मीटर नहीं लगा ਮੈਂ ਹਾਲੀ ਕਰ चलो रिलैक्स ठीक है ठीक है चल रहा है लो मतलब है तो होने आएगा
relax. Sit, come on, sit. ਐਵੇਂ ਤਾਂ ਬਹਿਣਾ ਹੀ ਨਹੀਂ ਨਾ ਐਵੇਂ ਦੇ ਰਿਲੈਕਸ ਬਿਲਕੁਲ ਅੱਜ ਤਾਂ ਕਿਤੇ ਨਾ ਲਾਉਣ ਮੈਂ ਘਰ ਆ ਕੇ ਤੁਸੀਂ ਕੋਈ ਨਿਕਲ ਲੈਣਾ ਬ੍ਰਦਰ ਤੁਸੀਂ ਹਾਂਜੀ ਸਾਫਾ ਲੱਗਦਾ ਹਾਂਜੀ ਸਾਫਾ ਲੱਗਦਾ ਚੇਰਾ ਮਿਲ ਰਿਹਾ ਹੈ ਸਾਰੇ ਮਿਲਦਾ ਸਾਰੇ ਮਿਲ ਰਿਹਾ ਸਾਰਾ ਕੁਝ ਮਿਲ ਰਿਹਾ ਜੀ ਇੱਕਦਮ ਸਾਹਮਣੇ ਆ ਜਾਏ ਨਾ ਪੱਗਾਂ ਦਾ ਸਟਾਈਲ ਇੱਕੋ ਹੋ ਜਾਂਦਾ ਪਤਾ ਨਹੀਂ ਲੱਗਦਾ ਲੰਮਾ ਜਿਹਾ ਪਤਾ ਨਹੀਂ ਲੱਗੇਗਾ ਬਹੁਤ ਗੱਲਾਂ ਕਰਦਾ ਰਿਹਾ ਜਿਹੜੀਆਂ ਮੈਨੂੰ ਸਮਝ ਅੱਛਾ ਪਰ ਬੜੇ ਵਾਰੀ ਹੈ ਕੀ ਹੈ ਲੰਮਾ ਜਿਹਾ ਪਤਾ ਨਹੀਂ ਹੈ ਸਾਡੇ ਤਿੰਨ ਭਰਾ ਸੀ ਸਾਡੇ ਤਿੰਨਾਂ ਜਿੰਨਾ ਮਰਜ਼ੀ ਗੱਲ ਕਰੋ ਫੋਨ ਤੇ ਤਾਂ ਆਉਣ ਲੱਗੇ ਤਾਂ ਇੱਕੋ ਹੀ ਬੋਲਦੇ ਮੈਨੂੰ ਅੱਛਾ ਸਟਾਈਲ ਇੱਕ ਹੋ ਜਾਂਦਾ ਨਾ ਸਾਡੇ ਤਾਂ ਆਵਾਜ਼ ਨਾਲ ਸਟਾਈਲ ਇੱਕ ਹੁੰਦਾ ਤੇ ਬਸ ਕਰਕੇ ਸਾਰੀ ਜ਼ਿੰਦਗੀ ਬੰਦਾ ਇਕੱਠਾ ਰਹਿ ਜਾਂਦਾ ਧਿਆਨ ਤਾਂ ਹੋਈ ਹੋਣਾ ਨਾ ਪੇਸ਼ੈਂਟ ਹੋਣਾ ਰਿਲੈਕਸ ਕਰ ਦੇ ਬਿਲਕੁਲ ਰਿਲੈਕਸ कम कर मोड़ लीजिए इनको सीधा नहीं करना हाँ रिलैक्स करो बॉडी ढीली कर देंगे उंगला नहीं करनी है बिल्कुल थोड़ी सी उंगला बिल्कुल नहीं करनी है बॉडी ढीली पैर से हाँ बॉडी बिल्कुल ढीली बिल्कुल ढीली कर दो ऊपर ढीली और ढीली कर दो और ढीली चलो हाँ खड़े हो जाओ उत्ते खाता देवा बिल्कुल बस देखी सी तू आने का ठीक है वही डुप्लीकेशन मोटे ठीक है ਮੋੜ ਦਾ ਇਦਾਂ ਤਾਂ ਮੇਰੀ ਬਾਂਹ ਹਾਂ ਹੁਣ ਦੇਖੋ ਤੁਹਾਡਾ ਮਾਈਂਡ ਵੀ ਖੁੱਲ ਗਿਆ ਹੈ ਤੇ ਤੁਹਾਡੀ ਬਾਹਰ ਦੀ ਫਲੋ ਵੀ ਸਟਾਰਟ ਹੋ ਗਈ ਤੁਹਾਨੂੰ ਪਤਾ ਨਹੀਂ ਲੱਗਾ ਤੁਹਾਡਾ ਕੀ ਹੋਇਆ ਫਲੋ ਸਟਾਰਟ ਨਹੀਂ ਹੋ ਗਿਆ ਤਾਂ ਲੱਗੀ ਨਹੀਂ ਐਨਰਜੀ ਕੋਈ ਆਈ ਹੈ ਤੁਹਾਡੇ ਉਹਦੇ ਆ ਦੇਖੋ ਆ ਦੇਖੋ ਕਿੱਥੇ ਪਹੁੰਚ ਗਈ ਹੈ ਇੱਥੇ ਸੀ ਫੋਨ ਕੀ ਚਾਹਤ ਨਹੀਂ ਹੈਗਾ ਪਿੱਛੇ ਪਹੁੰਚ ਗਈ ਉਹ ਕੀ ਚਾਹਤ ਨਹੀਂ ਉੱਪਰ ਠੀਕ ਹੈ ਓਕੇ ਲੱਗਦਾ ਵੀ ਫਲੋ ਨਵਾਂ ਸਟਾਰਟ ਹੋਇਆ ਬੋਡੀ ਦੇ ਵਿੱਚ ਬਾਅਦ ਚ ਪਤਾ ਚੱਲੇਗਾ ਕਿ ਪ੍ਰੋਬਲਮ ਨਹੀਂ ਇਹ ਇਮੀਡੀਏਟ ਲੱਗਦਾ ਹਾਂ ਨਾ ਤੁਹਾਨੂੰ ਦਰਦ ਤੁਹਾਡਾ ਚਲਾ ਗਿਆ ਜਿਹੜਾ ਹੈਗਾ ਤੁਹਾਡਾ ਦੱਸੋ ਕਿੱਥੇ ਦਰਦ ਜਿੱਥੇ ਦਰਦ ਹੈਗਾ ਦੱਸੋ ਨਾ ਤੁਸੀਂ ਏਦਾਂ ਕਰਿਆ ਕਰੋ ਨਾ ਪਹਿਲੋਂ ਆਟਾ ਲਿਆ ਕਰਿਆ ਕਰੋ ਜਿਹੜੀ ਬੀਬੀ ਨਾਲ ਬਾਅਦ ਚ ਆਟਾ ਬਣਾ ਕੇ ਵੇਖਿਆ ਕਰੋ ਨਾ ਉਹ ਹੀ ਆਟਾ ਘਰ ਲੈ ਕੇ ਨਾਲੇ ਕੰਮ ਦਾ ਕੰਮ ਨਾਲੇ ਚੈੱਕ ਹੋ ਗਿਆ ਕਿ ਉਹ ਮੇਰੀ ਸਾਰੀ ਨੂੰ ਪਤਾ ਕੀ ਐਕਚੁਅਲੀ ਅੱਜ 14 ਡੇਜ਼ ਅਸੀਂ ਕੁਝ ਕਰਾ ਨਹੀਂ ਸਕਦੇ ਕੰਮ क्योंकि तो सेट होना है टाइम चाहिए होता है रिकवर करना इधर इधर मुंह इधर मुंह दे नहीं साइड लंका दे साइड दे लंका just relax
ਕਰੋਨਾ ਕੱਲਾ ਹੀ ਪਟਿਆਲੇ ਨਾਲ ਹੈ ਨਾ ਬਾਜੂ ਨਾਲ ਛੱਡ ਬਾਜੀ ਦੇ ਪੰਪ ਨੂੰ ਛੱਡ ਹਾਂਜੀ ਹਾਂਜੀ ਨਾਲ ਮੈਂ ਕਰੋਨਾ ਕੱਲ ਤੋਂ ਲਿਖਣਾ ਹਾਂਜੀ ਉੱਤੇ ਤੇ ਉਹ ਬਣ ਗਿਆ ਹੈ ਮੈਂ ਤੁਹਾਨੂੰ ਦੱਸਦਾ ਉਹਨੇ ਬੈਕ ਕਰ ਨਹੀਂ ਅਸੀਂ ਪਟਿਆਲੇ ਚੱਲ ਜਾਣਾ ਤਾਂ ਇੱਥੋਂ ਨਾਲੇ ਕਰਵੀਰ ਮੇਰੇ ਨਾਲ ਆ ਬਾਜੀ ਨੂੰ ਉਹਨਾਂ ਛੱਡ ਦੇਣਾ ਨਾ ਪਟਿਆਲੇ ਪਾਸੋਂ ਦੇ ਫਲਾਈਟ ਹੈ ਨਾ ਕੈਬ ਚੱਲ ਜਾਣਾ ਤੇ ਇੱਥੋਂ ਅਸੀਂ ਘੁੰਮਿਆ ਹੋ ਜਿਹੜੇ ਘੰਟੇ ਤੇ ਅਸੀਂ ਪਟਿਆਲੇ ਨੂੰ ਛੱਡ ਕੇ ਵਾਪਸ ਆਉਣਾ ਤੇ ਮੈਂ ਤੁਹਾਨੂੰ ਦੱਸਣਾ ਉਹਨੇ ਉਦੋਂ ਪ੍ਰੈਸ ਕਰਨ ਵਾਲਾ ਸੀ ਫਿਰ ਆ ਗਿਆ ਸੀ ਪ੍ਰੈਸ ਵਾਲਾ ਤੇ ਮੈਂ ਤਾਂ ਹੁਣੇ ਬੈਕ ਕਾਲ ਕਰਦਾ ਤੇ ਚਾਹੇ ਕੱਲ ਨੂੰ ਪ੍ਰੋਗਰਾਮ ਮੈਂ ਤੈਨੂੰ ਕਰਦਾ ਬੈਕ ਕਾਲ ਮੇਰਾ ਭਰਾ ਬਹੁਤ ਪਿੰਡ ਇੱਕ ਰਹਿ ਗਿਆ ਅਸੀਂ ਦੇਖਿਆ ਗਿਆ ਸਭ ਤੋਂ ਬਾਅਦ ਰਿਸ਼ਤੋਂ ਅੱਛਾ ਅਸੀਂ ਉਹ ਠੀਕ ਉੱਥੇ ਸਨਵੇ ਧਰਮਸਰਾ ਹੈਲੋ ਵਾਲੀ ਸਨਵੇ ਹਾਂਜੀ ਅੱਛਾ ਹਮੀਦ ਲੋ ਵਾਲੀ ਵੀ ਉੱਥੇ ਸੀ ਓਕੇ, ਉਹ ਨੈਟ ਵਾਲੇ ਰਜ਼ਵਾਨ ਉੱਥੇ ਸੀ ਨਾ ਆ ਰਿਜ਼ਵਾਨ ਤੈਨੂੰ ਗਏ ਹੋਣਾ ਨਾ ਤੈਨੂੰ ਨਹੀਂ ਤੈਨੂੰ ਸੀ ਤੈਨੂੰ ਹੋਣਾ ਤੈਨੂੰ ਸਾਡੀ ਵਾਪਸੀ ਸੀ ਜਦੋਂ ਤੁਸੀਂ ਆਏ ਉਦੋਂ ਚੱਲੇ ਦੋ ਨੂੰ ਤੁਹਾਨੂੰ ਦਿਨ ਪਾਰਟੀ ਸੀਗੀ ਹਾਂਜੀ ਨਹੀਂ ਬਿਲਕੁਲ ਮੈਂ ਪਾਰਟੀ ਅੱਛਾ ਦੋਨੋਂ ਉੱਥੇ ਸੀ ਤੁਸੀਂ ਦੋਨੋਂ ਸੀ ਉੱਥੇ ਸੀ ਸ਼ਾਮ ਅੱਛਾ ਤੁਸੀਂ ਫੋਨ ਲੈ ਕੇ ਫੋਨ ਕਰ ਲੈਣਾ ਦੋਨੋਂ ਪਹੁੰਚ ਗਏ ਸੀ ਸ਼ਾਮੀ ਮੈਨੂੰ ਕੀ ਫਰਕ ਪੈਣਾ ਉਹਦੇ ਵਿੱਚ ਹਾਂ ਤੇ ਫਿਰ ਮੈਂ ਸ਼ਾਮੀ ਕਿਹਾ- 6 ਵਜੇ ਪਹੁੰਚੇ ਨਹੀਂ ਪਤਾ ਹੁੰਦਾ ਬੰਦਾ ਆਪਣਾ ਹੀ ਹੈ ਉਹ ਤਾਂ ਹੁੰਦਾ ਹੀ ਹੈ ਨਾ ਇਹ ਕੀ ਜਲਦੀ ਭਾਵਨਾ ਮੈਂ ਹੁੰਦੀ ਕਿਹਾ ਹੈ ਦੂਜੇ ਦਿਨ ਕਹਿੰਦੇ ਸੀ ਆਦਤ ਪਰਮਿੰਦਰ ਹੇਅਰ ਨਾ ਲੋ ਵਾਲੀ ਵਧੀਆ ਸਮਝੀ ਉਹ ਸੀ ਮੇਰੀ ਟ੍ਰੀਟਮੈਂਟ ਬਹੁਤ ਹੀ ਕੀਤੀ ਹੈ ਕੈਬਨ ਦੇ ਵਿੱਚ ਜਰਾਡੋ ਨੇ ਕਹਿ ਰਹੇ ਅੱਛਾ ਵਿਰਾਟ ਵੀ ਚਲਾ ਗਿਆ ਜੀ ਉਹ ਚਲੇ ਗਏ ਹੁਣ ਆਪਣਾ ਕਰ ਉਸਕਾ ਉਹ ਕਾਫੀ ਟਾਈਮ ਲਾਇਆ ਹਾਂ ਬੰਦਾ ਬੜਾ ਬਹੁਤ ਵਧੀਆ ਸਾਰੇ ਵਧੀਆ ਸੀ ਸਾਡੀ ਟੋਟਲ ਫੈਮਿਲੀ ਵਧੀਆ ਸੀਐਲ ਆ ਬੰਦ ਕਰੋ ਫਿਰ ਸੁਣੋ ਇੱਥੇ ਦੇ ਦੇਣਾ ਨੰਬਰ ਹੁਣ ਤੁਸੀਂ ਫੋਨ ਕਰੋਗੇ ਨਾ ਜਦੋਂ ਮੈਂ ਨਹੀਂ ਕਰਾਂ ਇੱਥੋਂ ਦਾ ਨੰਬਰ ਇਸ ਰੀਜਨ ਦਾ ਮੇਰਾ ਮਿਲ ਜਾਏਗਾ ਅੱਛਾ ਸਾਊਥ ਦਾ ਹੋਏਗਾ ਵਿਜੇ ਦਾ ਮਿਲ ਜਾਏਗਾ ਅੱਛਾ ਹੁਣ ਦਿੱਲੀ ਕਰ ਰਹੇ ਨਾ ਸੈਂਟਰ ਦਿੱਲੀ ਤੇ ਸਰਦਾਰ ਇਹ ਦਸਤਾਰ ਬਣੀ ਉਹ ਭੁੱਲ ਗਿਆ ਮੈਂ ਗੱਲ ਤੁਸੀਂ ਦੱਸੀ ਵੀ ਸੁਣਦਾ ਦਸਤਾਰ ਬਣੀ ਹੈ ਇਹਦੀ ਹੈਗੀ ਫੋਟੋ ਸ਼ਾਇਦ ਨੀਲੇ ਰੰਗ ਦੀ ਹਾਂਜੀ ਹਾਂਜੀ ਬਹੁਤ ਚੀਕਾਂ ਕਢਾਈ ਸੀ ਕੋਰਾ ਨੇ ਬਹੁਤ ਨਾ ਉਹ ਬਾਹਰ ਬਹੁਤ ਬਣਾਈ ਸੀ ਨਾ ਹੁੰਦੀ ਸੀ ਹਾਂਜੀ ਉਹ ਤੇ ਬੜੀ ਪੁਰਾਣੀ ਇੱਕ ਪਹਿਲੇ ਝਟਕੇ ਦੀ ਪੂਰਾ ਹੋ ਗਿਆ ਇਹ ਰੋਜੀ ਕਰਨ ਦੇ ਨੇ ਅੰਦਰ ਥੋੜਾ ਹੁੰਦੀ ਹੈ ਇਹ ਤਾਂ ਮਾਲੇ ਨੂੰ ਨਹੀਂ ਪਤਾ ਇਹ ਸੱਚੀ ਦਾ ਹੁੰਦੀ ਕਿਉਂ ਨਹੀਂ ਮੈਂ ਤਾਂ ਇਹ ਤਾਂ ਹੋਲੀ ਗੱਲ ਮੈਂ ਇਹ ਤਾਂ ਤੁਹਾਡੀ ਗੱਲਾਂ ਇਹ ਤਾਂ ਚੁੱਪਚਾਪ ਵੇਟ ਕਰਾਉਂਦੇ ਪਏ ਸਾਨੂੰ ਤੁਹਾਡੀ ਗੱਲਾਂ ਸੁਣ ਕੇ ਕਹਿੰਦੇ ਮੈਂ ਵੀ ਕਰ ਹੀ ਲਵਾਂ ਉਹ ਤੇ ਮੈਂ ਵੀ ਕਰਾਂਗੀ ਨਹੀਂ ਪਰ ਉਹ ਮੇਰੇ ਉਹ ਤਾਂ ਕੈਮਰਾ ਵਿੱਚ ਸਾਰੇ ਮੇਰੇ ਸਾਹਮਣੇ ਲਾਉਂਦੇ ਸਨ ਮੈਂ ਭਾਈ ਜੀ ਵਾਹ ਹਾਈ ਨਾ ਇਹ ਸੀ ਨਾ ਨੇ ਅਮਰੀਕ ਸੀ ਫੜ ਕੇ ਕਿਹਾ ਐਸਾ ਦੱਸਿਆ ਕੁਝ ਨਹੀਂ ਦਾ ਚੱਲ ਅਜੇ ਇੱਕ ਹੋਰ ਪਟਿਆਲੇ ਇਹ ਬਾਅਦ ਵਿੱਚ ਦੱਸਣਗੇ ਕੁਝ ਨਹੀਂ ਆਇਆ ਪਟਿਆਲੇ ਤੇ ਹੈਗੇ ਨੇ ਸਾਡੇ ਭੈਣ ਜੀ ਲਾਗੇ ਨਾਮ ਉਹਨਾਂ ਨੂੰ ਹਾਂਜੀ ਉਹ ਭੇਜ ਉਹਨਾਂ ਨੇ ਦੱਸਿਆ ਉਹਨਾਂ ਨੂੰ ਭੇਜਿਆ ਉਹ ਬਹੁਤ ਜ਼ਿਆਦਾ ਪੀੜਤ ਨੇ ਸਰਵਾਈਕਲ ਦੁਨੀਆ ਪੀੜਤ ਹੈ ਜੀ ਸਰਵਾਈਕਲ ਖਾਦੀ ਨਹੀਂ ਜਾਂਦਾ ਥੋੜੀ ਜਿਹੀ ਸਰਵਾਈਕਲ ਸਾਰਿਆਂ ਨੂੰ ਮਿਲਣਾ ਸ਼ਾਮ ਨੂੰ ਸੀ ਨਾ ਸਾਰੀ ਟੋਟਲ ਫੈਮਿਲੀ ਬੜੀ ਸ਼ਾਨਦਾਰ ਹੈ ਟੋਟਲ ਫੈਮਿਲੀ ਜਿਹਨੂੰ ਮਰਜ਼ੀ ਫੋਨ ਕਰੋ ਜਿਹੜਾ ਮਰਜ਼ੀ ਜਿਹਦੇ ਮਰਜ਼ੀ ਬਾਰੇ ਗੱਲ ਕਰੋ ਮਤਲਬ ਬੜਾ ਨਾਈਸ ਕ੍ਰਿਸ ਹਿਮਸੈਲਫ ਹੀ ਇਜ਼ ਵੈਰੀ ਨਾਈਸ ਗਾਇ ਵੰਡਰਫੁਲ ਗਾਇ ਮਤਲਬ ਤੁਹਾਨੂੰ ਬੰਦਾ ਹੀ ਨਹੀਂ ਆਉਂਦਾ ਮਿਲੇਗਾ ਤੁਹਾਨੂੰ ਮੈਂ ਸਹੀ ਗੱਲ ਕਹਿੰਦਾ ਰਹੇ ਹਾਂ ਬਹੁਤ ਵਧੀਆ ਇੱਕ ਇਜ਼ਮ ਦੀ ਭਾਵਨਾ ਛੱਡਦੀ ਹੈ ਨਾ ਮੈਨੂੰ ਅੱਜ ਤੱਕ ਉਹਦੇ ਵਰਗਾ ਬੰਦਾ ਨਹੀਂ ਮਿਲਿਆ ਨਹੀਂ ਮਿਲਿਆ ਇੰਟੈਲੀਜੈਂਟ ਸੁਪਰ ਇੰਟੈਲੀਜੈਂਟ ਠੀਕ ਹੈ ਕਿ ਨਹੀਂ तो सारी चीज़ें ਉਹਦੇ ਚ ਹਰ ਕੁਆਲਿਟੀ ਉਹਦੇ ਲੀਡਰਸ਼ਿਪ ਕੁਆਲਿਟੀ ਜ਼ਬਰਦਸਤ ਇੱਕ ਪਲੇਨ ਚ ਆਈ ਸੀ ਉਹਨਾਂ ਦੀ ਮੂਵੀ ਨਾ ਵੀਡੀਓ ਪਲੇਨ ਚ ਹੀ ਜਾਂਦਿਆ ਕਰਦੇ ਇਹ ਫਿਰ ਹੋਸਟਸ ਉਹ ਮੈਂ ਕਰ ਰਿਹਾ ਮੈਂ ਕਰ ਰਿਹਾ ਉਹ ਵੀ ਉਹਨਾਂ ਦੀ ਆਈ ਸੀ ਇਹ ਰੋਸਟਰ ਜਿਹਦਾ ਕਰ ਰਿਹਾ ਉਹਦਾ ਕੈਪਟਨ ਦਾ ਉਧਰ ਕੇ ਕੈਪਟਨ ਦਾ ਕਰਤਾ ਪਿਆ ਉਹਦੇ ਮਲੇਸ਼ੀਆ ਵਾਲੇ ਉਹ ਵੀ ਕਰਦੇ ਸੀ ਮੈਂ ਉਹ ਜੇ ਤੇ ਪਹਿਲਾਂ ਇੱਕ ਦੋ ਵਿੱਚ ਸਕੇਰੀ ਜਿਹਾ ਫੀਲ ਕਰਦੇ ਨੇ ਹਾਂਜੀ ਤੇ ਬਾਅਦ ਵਿੱਚ ਜਦੋਂ ਹੋ ਗਿਆ ਨਾ ਫਿਰ ਫੜ ਕੇ ਲੱਗਦੇ ਮੈਂ ਹਿਸ ਮਾਈ ਫਰੈਂਡ ਇਹ ਤਾਂ ਮਲੇਸ਼ੀਆ ਮੈਂ ਵੀ ਸ਼ਾਪ ਪਤਾ ਹੈ ਮੈਂ ਰਿਲੈਕਸ ਕਿੰਨਾ ਕਰਨਾ ਜੀ ਮੈਂ ਜਿੰਨਾ ਹੁੰਦਾ ਜੁਨੀ ਮਿਲੀ ਬਟਾ ਪਰਦਾ ਇਹ ਜੀ ਹੈਵਿੰਗ ਹੈ ਬਟਾ ਪਰਦਾ ਵਾਕਿੰਗ ਔਰ ਦਾ ਜੋਗਿੰਗ your turn
ਇੱਕ ਟ੍ਰੀਟਮੈਂਟ ਭਾਰੀ ਹੈ ਸਾਡਾ, ਸਿਰਫ ਇੱਕ ਟ੍ਰੀਟਮੈਂਟ ਸਰ। ਆ ਵੇਖਿਆ ਜੇ ਬਾਅਦ ਕੀ ਕਹਿੰਦੇ ਉਹਨਾਂ ਨੂੰ, ਹਾਲੀ ਦੇ ਮੰਨਦੇ ਬਣ ਕੇ ਅਗਰ ਕੀ ਇਹਨਾਂ ਦੀ ਬੋਡੀ ਖੁੱਲ ਗਈ ਹੈ, ਅਪਰ ਬੋਡੀ ਨਾ ਕੋਈ ਬੜਾ ਸਾ ਹੋ ਗਿਆ ਨਾ ਇੱਕ ਵਾਰ ਹੀ ਨਹੀਂ ਕਰਨਾ ਹੌਲੀ ਨਹੀਂ ਥੋੜਾ ਜਿਹਾ ਆਪ ਫਿਜ਼ੀਓ ਕਰਨੀਆਂ ਅਸਾਂ ਪੈਣੀਆਂ। ਤਾਂ ਉਦੋਂ ਜਦੋਂ ਅਮਨ ਦੇ ਵਿਆਹ ਵਿੱਚ ਬੈਠ ਚੁੱਕਿਆ ਤੇ ਜਿਸ ਨੂੰ ਪ੍ਰੋਬਲਮ ਹੋਈ ਸੀ ਤੁਸੀਂ ਆਏ ਹੋਏ ਸੀ ਉਦੋਂ। ਇਹ ਹੋਈ ਸੀ ਅੰਬੇ ਦੀ ਬੋਡੀ ਨੇ ਮਾਰੀ ਨੂੰ ਕੁਝ ਹੋ ਗਿਆ ਉਦੋਂ ਉਦੋਂ ਕਿਹਾ ਕਰਦੀ ਮਾਰੀ ਕਰਦੀ ਉਹ ਤੋਂ ਬਾਅਦ ਨਹੀਂ ਕੰਮ ਸੀ ਉਹ ਉਹੀ ਤੇ ਗੱਲ ਹੈ ਨਾ, ਬੰਦਾ ਨਾ ਇੱਥੇ ਆਏਗਾ ਟ੍ਰੀਟਮੈਂਟ ਲਏਗਾ, ਕਹੇਗਾ ਜੀ ਇੱਕ ਟ੍ਰੀਟਮੈਂਟ ਠੀਕ ਹੋ ਜਾਏਗਾ, ਫਿਰ ਤੇ ਨਹੀਂ ਆਏਗਾ। ਇਹ ਰੱਬ ਦਾ ਬਣਾਇਆ ਬੰਦਾ ਠੀਕ ਹੈ, ਉਹ ਆਦਮੀ ਨੇ ਮਾਰਾ ਮਨਕਾ ਹੀ ਲਿਖਦਾ ਤੇ ਕੁਛ ਵੀ ਹੋ ਸਕਦਾ ਹੈ। ਰਿਲੈਕਸ ਸਮਝ ਨਹੀਂ ਆਇਆ ਕਿਤੇ ਆ ਬੰਦਾ ਰਿਲੈਕਸ ਨਾਲ ਸੋ ਵੀ ਜਾਂਦਾ, ਕਈ ਸੋ ਜਾਂਦੇ ਨੇ। ਇੱਕ ਤਾਂ ਕਹਿੰਦਾ ਹਾਂ ਬੜਾ ਮਜ਼ਾ ਆ ਰਿਹਾ ਸੀ ਯਾਰ ਉਂਝ ਕੈਮਰਾ ਨੇ ਮੇਰੀ ਤੇ ਅੱਧੀ ਲੱਗੀ ਤੋੜੀ ਉਹਨੇ ਫੜ ਕੇ ਰੌਲਾ ਪਾਉਂਦਿਆਂ ਤੇ ਨਾਲ ਅੱਖਾਂ ਨੂੰ ਕਰੀ ਜਾਂਦਾ ਸਰ ਜਿੱਥੇ ਆ ਗਈ ਉਹ ਲੈ ਕੇ ਆਉਂਦੀ ਅੱਡੀਆਂ ਨੂੰ ਦੇ ਤੋੜੀ ਇਹਨਾਂ ਨੂੰ ਵੀਡੀਓ ਨਹੀਂ ਵਿਖਾ ਲਿਆ ਵੇਖੀਆਂ ਵੇਖੋ ਥੋੜੀ ਹੋਈ ਫਿਰ ਤੋਂ ਇੰਨੇ ਕੁ ਪ੍ਰਪੇਅਰ ਹੋ ਗਏ ਹੋਏ ਨੇ, ਪਤਾ ਨਹੀਂ ਕੀ ਹੋਣਾ ਮੇਰੇ ਨਾਲ। ਤੁਸੀਂ ਮੂਵ ਨਹੀਂ ਕਰਨਾ, ਨਾ ਤੇ ਕਰਨਾ। निकले ਅੱਡੇ ਲੱਗੇ ਆਉਂਦਾ मैं बात ही करता मैं आपको ट्रीटमेंट देना आपको ही करना पानी बता ट्रीटमेंट relax क्या है खांसी है क्या अच्छा तब तो दर्द हुई थी कि शेक आई थी जब समझ नहीं लगी दर्द नहीं होनी चाहिए दर्द होनी नहीं चाहिए हाँ मैं क्या हम ठीक है हम ठीक है ठीक है ठीक है या नहीं होना जी कुछ नहीं कर सकते साइड लो ਬਸ ਕਰ हाँ मेरे पास नहीं कर साइड पर निद्र तो नहीं आ गई थी सोच रहे थे ठीक हो जाने की नहीं
ਚੱਲਾਂਗੇ डरते करके दर्द है नहीं तो मेरा मतलब पहला की ਇਹਨਾਂ ਦੇ ਪਾਸੇ ਹੋ या दर्द नहीं होती इधर ਇਹ ਪਾਸ ਨਹੀਂ ਹੈ मतलब पहला की तरी है ਇਹਨਾਂ ਵੇਂਦਰੀ ਇਹਨਾਂ ਦੇ ਪਾਸੇ ਨਹੀਂ दर्द होनी नहीं चाहिए ना तो दिक्कत है ਮਾਰੋ ਨੂੰ ਕਿੱਥੇ ਹੈ ਸਿੰਗਲ ये दर्द होनी नहीं चाहिए तो अभी ठीक बढ़ेगा कल का दिन ਕਦੇ ਹੋ ਜਾਣਾ ਉਹ ਤਾਂ ਪਿਆ ਨਹੀਂ कोई कोई मेरे पास बस देखते रहो ਇਹਦਾ ਕਿੰਨਾ ਹੋਟਲ पे जाता पहले तो है ना रिलैक्स चला तो सीधे लेट सीधे लेटो चला है और वाह जी वाह देखते ठीक है थोड़ी हाँ ठीक है गोटे तो नहीं दिखा आज भाई ਹਾਂਜੀ आज ले अब आप सुना दो दब के नहीं ਤੁਸੀਂ ਖੁੰਦਕ ਨਹੀਂ ਕਰਨੀ ਕੋਈ ਵੀ ਉਹਨਾਂ ਦੇ ਕੰਨ ਪੁੱਟੇ ਸੀ ਉਹ ਤੁਸੀਂ ਟਾਈਮ ਨਹੀਂ ਗਏ नहीं मास्क कोई बात नहीं रिलैक्स हो रिलैक्स ना रिलैक्स हो ਉਹਨੂੰ ਮਾਸਕ ਤਾਂ ਨਹੀਂ ਉੱਥੇ ਥੱਲੇ ਇਕੱਠਾ ਹੋਇਆ ਨਾ ਤਾਂ ਕਰਕੇ ਉਦਾਂ ਨਹੀਂ ਹੋਈ ठीक है ਉਹ ਚੁੰਡੀ ਜਿਹੀ ਬੜੀ ਚੱਲਦੀ ਮਾਸਕ ਹਾਂ ਚੁੰਡੀ ਭਰੇਗੀ पर ज्यादा नहीं चलना बस उठा नहीं दम के रखना हाँ, दाना दब के रख। ਮੇਰੇ ਪਟਾਕੇ ਬੜੇ ਨਿਕਲਦੇ ਸੀ ਨੇ ਪਟਾਕੇ ਨਿਕਲਦੇ फोन के कोई रिलैक्स से लगता है हाँ फोन गोल्डन कोई रिलैक्स हिप रिलैक्स हो गया गोड्डा भी खुला हो गया चलो हाँ देखो चिल्ला चलो हाँ रुक गया क्यों रुक रहा नहीं बस ठीक पर ठीक ना ठीक करो चिल्ला चलो ठीक रुक गया ਸੋਚ ਕੇ ਦੱਸਣਾ ਨਾਲ ਨਾਲ आज भी करो हाँ ठीक है ठीक है नहीं ठीक हाँ, ठीक है हाँ ठीक है
ਨਹੀਂ ਖਿੱਚ ਪੈਂਦੀ ਹੈ ਉਹ ਨਾਰਾ ਨਾ ਆਪੇ ਨਹੀਂ ਆਉਂਦਾ ਨਹੀਂ ਪਾਸੇ ਸਿੱਧੇ ਰੱਖ ਆਹ ਰੱਬ ਵਾਲਾ ਕਿੰਨਾ ਬੰਦੇ ਆ ਵੀ ਵੇਖੀ ਦਾ ਰੱਬ ਦਾ ਮੇਰੇ ਦੇਖੋ ਛੁੱਟੀ ਕਰੀ ਬਾਤ ਕੱਪੜਿਆਂ ਕਰਕੇ ਬੋਲ ਗਏ ਆਈ ਮੰਮੀ ਲੋ ਠੀਕ ਹੈ ਵੇਖੋ ਹੁਣ ਗੋਡਾ ਵੇਖੋ ਕਿੱਥੋਂ ਤੱਕ ਰਾਤੇ ਲੱਗਣਾ ਚਲ ਰੋਟੀ ਲੱਗਣਾ ਹਾਂ ਓਕੇ ਆਈ ਨੂੰ ਕੀ ਓਕੇ ਠੀਕ ਐਸਾ ਇਹ ਨਾ थोड़ी देर निकल थोड़ी देर बस ओके तो ये डॉक्टर ਤੂੰ ਹੁਣ ਇੱਥੇ ਬਹਿ ਜਾ ਨਾ ਇੱਥੇ ਬਹਿ ਜਾ ਪੈਰਾਂ ਤੇ ਭਾਰ ਪਾ ਕੇ ਰੱਖੀ ਲੱਤਾਂ कैसे क्या है ਇਹ ਇੱਥੇ ਬੈਠ ਕੇ ਲੱਤਾਂ ਨੇ ਖਿੱਚੀਆਂ ਨਾ ਉੱਪਰੋਂ ਸਿਰ ਬਾਹਰ ਪਾ ਕੇ ਰੱਖਣੇ ਇੱਥੇ ਰਹਿ ਇੱਥੇ ਰੱਖ ਹਾਂ ਉਹ ਤੇ ਦਾ ਹੱਥ ਨਾਲ ਦਮ ਕਰ ਅਸੀਂ ਸਿੱਖ ਕੇ ਆਏ ਹਾਂ ਤੌਲ ਵੀ ਕਰਨੀ ਹੈ ਤੌਲਾ ਵੀ ਕਰਨੀ ਅਸੀਂ ਤਾਕਤ ਨੂੰ ਕਿਤੇ ਕੱਢ ਨਾ ਕੇ ਸਾਰਿਆਂ ਨੂੰ डेढ़ माह साल होगा डेढ़ का साल अखा बंद बंद ਮੂੰਹ ਦੰਦ ਨੂੰ ਦੰਦ ਜੋ ਮੂੰਹ ਜੋ ਬੰਦ ਹੋ राइट ना करे हाँ साल इंटर में करेंगे हाँ लेंदे उठना तो ना टाइट करे जब तो ये फिर प्रॉब्लम है तो टाइट नहीं मैं देखना रहेगा ਰਿਲੈਕਸ ਹੋ ਜਾ ਬਿਲਕੁਲ आई मम्मी यार थले पर आ गए ਬਸ ਤੇਰਾ ਕੰਮ ਖਰਾਬ बस ज़्यादा मौका तो आज ही करो तेरा ਕੈਬਨ ਇੱਕ ਸਕਿੰਟ ਲਾਉਂਦਾ ਸੀ ਬਸ ਆ ਸਭ ਤੋਂ ਵੱਧ ਹੋਇਆ ਕਿ ਇਹਦੇ ਨਾਲ ਮੇਰੀ ਕੋਈ ਪਤਾ ਲੱਗਿਆ ਕਿ ਕੜਾਕੇ ਨਿਕਲੇ ਆ ਹਾਂ ਲਗਾਉਣ ਵਾਲੀ ਹਾਂ ਇੱਥੋਂ ਤੱਕ ਮੈਂ ਤੱਕ ਹਾਂ ਹਾਂ ਹੁਣ ਤੋਂ ਅੱਜ ਸੌ ਜਾਣਾ आज तो बड़े दिन अंदर आई ਨਹੀਂ भाजी तो आपको जाना तो सवेरे मैंने याद करना ਮਹੀਨਾ ਡੇਢ ਹੋ ਗਿਆ ਸੀ ਦਵਾਈ ਖਾ ਖਾ ਕੇ ਹੁਣ ਦਵਾਈ ਨਾਲ। ਫਿਰ ਵੀ ਨੀਂਦ ਆਉਂਦੀ ਤੇ ਭਾਜੀ ਦੇ ਇਹ ਤਾਂ ਮਗਰਾ ਮੈਂ ਲੈ ਆਇਆ ਮੈਂ ਤੇ ਆਪਣੇ ਹੀ ਸੀ ਇਹਨੇ ਨਹੀਂ ਸੀ ਆਉਣਾ ਸਾਨੂੰ ਭਾਜੀ ਪਹਿਲਾਂ ਕੱਲਾ ਆਪਣਾ ਹੀ ਹੁੰਦਾ ਕਹਿੰਦੇ ਪਏ ਤੁਹਾਡਾ ਨਹੀਂ ਕਿਹਾ ਇਹ ਤੇ ਕਿਹਾ ਕਿਹਾ ਨੇ ਕਿ ਨਹੀਂ ਨਾ ਮੇਰੀ ਉੱਥੇ ਗੱਲ ਹੋਈ ਹੈ ਵੀ ਮੈਂ ਤੁਹਾਨੂੰ ਮਿਲ ਕੇ ਆਵਾਂਗਾ ਹਰ ਹਾਲਤ ਵਿੱਚ ਹਾਂਜੀ ਹਾਂਜੀ ਇਹੀ ਗੱਲ ਹੈ ਹਾਂ ਹਾਂ ਰੈਕਸ ਬਸ ਹੁਣ ਸੋਈ ਥੋੜਾ ਜਾਣਾ ਹੈ ਤੇ ਘੁੰਮੋ ਆਪ ਇਸ ਵਿੱਚ खड़े हो खड़े हो ਬੱਖੀ ਵਾਲੀ ਕਿਉਂ ਦੇਖੋ ਹੁਣ ਤਾਂ ਕਿੱਥੇ ਤੱਕ ਐਨਰਜੀ ਹੋ ਗਈ टिले टिले छोड़ हाँ खड़े हो ਉਹਦਾ ਤੇ ਮੈਂ ਪਿੱਛੇ ਖੜਾ ਵੀ ਦੇ ਸਕਦਾ सही कर यार ਲੱਤ ਦੇ ਦਿੱਤਾ ये अंदर का पुलिंग तो बाद थोड़ा सा हिसाब जा आया था कई बार तो बंदा भी मेरे पेन आ रही है ਬੜਾ ਜਦੋਂ तो वो ठीक कर ਕਾ ਜਦੋਂ ਰਿਲੈਕਸ ਹੋ ਜਾਂਦਾ ਤੂੰ ਗਨਾਮ ਚਕਾ ਕੇ ਵੇਖ ਆਪਣੇ ਆਪ ਤੇ ਲੱਕ ਦਾ ਕਿੰਨਾ ਹੁੰਦਾ ਕਰ ਹੋ क्या प्रॉब्लम है ਪ੍ਰੋਬਲਮ ਨਹੀਂ ਨਹੀਂ ਉਦਾਂ ਹੀ ਪਿੱਛੇ ਪ੍ਰੋਬਲਮ ਵਾਲੇ ਇਹੋ ਹੀ ਨੇ अच्छा ਨਹੀਂ ਮੈਂ ਕਿਹਾ ਤੂੰ ਲੱਕ ਆਪਣਾ ਪ੍ਰੋਬਲਮ ਇਹੋ ਹੀ ਹੈ ਆ ਇੱਥੋਂ ਤੱਕ ਜਾਂਦੀ ਹੈ ਜੀ हाँ ਤੇ ਜਾਂ ਇੱਥੇ फिजियो कर रहे हो ना ਹਾਂ ਹੁਣ ਮੇਰੇ ਜੋੜ ਚ ਪ੍ਰੋਬਲਮ हम ਨਹੀਂ ਹੈ ट्रीटमेंट लेना ਨਹੀਂ ਮੈਂ ਨਹੀਂ ਲੈਣਾ हाँ ਹੁਣ ਜੋੜ ਚ ਪ੍ਰੋਬਲਮ ਅਸੀਂ ਲੈ ਚੁੱਕੇ ਹਾਂ। ਉਹਨਾਂ ਦਾ ਮਸਲਾ ਜੀ ओके ओके ਇਹ ਤਾਂ ਹੁਣ ਉਹ ਨੇ ਸਾਲ ਤੋਂ 6 ਮਹੀਨੇ ਲੱਗਣਗੇ ਹੌਲੀ ਹੌਲੀ ਠੀਕ ਹੋ ਜਾਏਗਾ अच्छा अच्छा ਹਾਂ ਹੁਣ ਉਦਾਂ पेन नहीं आई ਨਹੀਂ ਪੇਨ ਆ ਇੱਥੇ ਹੁਣ ਤਾਂ ਨਸਾਂ ਆ ਹੁਣ ਦੇ ਹਾਂ ਸਟੇਲ ਅਪ ਨਹੀਂ ਖਾ ਸਕਦੇ हाँ हाँ ਇਹ ਕੀ ਪ੍ਰੋਬਲਮ अच्छा मूवमेंट हो गई ਹਾਂ ਇਸ ਹਾਂਸ ਵਿੱਚ ओके बाकी ठीक तो किवें लग रहा है फीलिंग रिलैक्स ਚੱਕਰ ਚੁੱਕਰ ਤੇ ਨਹੀਂ बस तो ਆਉਂਦਾ ना कुछ करना दस दे जाने किते कर ਆਹ ਮੈਂ ਹੁਣ ਠੀਕ ਹੋ ਗਈ ਮੇਰੇ ਤੋਂ ਮੂਵੀ ਦੇ ਹਾਂ। ਦੱਸੋ ਉਹਨਾਂ ਨੂੰ ਹਾਊ ਆਰ ਯੂ ਫੀਲਿੰਗ ਨਾਓ I'm feeling good.
She's here. I'm going to fix all her problems. Now she's here. He will let you know. She was having pain all over the body. She's got all right now. ਪਰ ਤੁਸੀਂ ਉਹਦਾ ਕੀ ਕੰਮ ਹੈ ਦੱਸ ਤਾਂ ਪੰਜਾਬੀ ਚ ਦੱਸ ਕਿੱਦਾਂ ਲੱਗ ਰਿਹਾ? ਸਭ ਕੁਝ ਬਸ ਵਧੀਆ ਲੱਗ ਰਿਹਾ ਠੀਕ ਲੱਗ ਰਿਹਾ ਕਰਾ ਬਸ ਲੈਂਦੀ ਜੇ ਨਾਲ ਨਹੀਂ ਆ ਰਹੀ ਓਕੇ ਆਏ ਇਧਰ ਇਹ ਕਰ ਦੇਣਾ ਨੈਕ ਪੁਲਿੰਗ ਕਰਕੇ ਲੱਗ ਜਾਣਾ ਸੀ ਬਸ ਮਤ ਬਿਲਕੁਲ ਠੀਕ ਬੈਟਰ ਇੰਨਾ kasi ਤੂੰ ਆਪਣਾ ਆਪ ਚਕਾ ਕੇ ਦੇਖੀ ਤੇ ਲੱਗ ਦੇ ਪਟਾਕੇ ਕਿਵੇਂ ਨਿਕਲਦੇ ਬਣਾ ਲੈਣੇ ਪਟਾਕੇ ਬਣਾਏ ਚੁੱਪ ਕਰ ਇਹ ਚੁੱਕਦੇ ਹੁੰਦੇ ਸਾਰਾ ਦੀਪ ਚੁੱਕਦਾ ਹੈ ਸਾਰੇ ਤੇ ਕਰਦੇ ਨੇ ਵਾਰ ਵਾਰੀ ਕੰਮ ਨਹੀਂ ਜੀ ਉਹਦਾ ਵੀ ਤਰੀਕਾ ਹੁੰਦਾ ਜੇ ਐਵੇਂ ਨਾ ਨਹੀਂ ਅਸੀਂ ਉਹ ਤੇ ਵੇਖ ਕੇ ਬੜਾ ਮੋਟਾ ਤੋਂ ਕਹਿ ਬਣਾਉਣ ਤੋਂ ਕੋਸ਼ਿਸ਼ ਨਹੀਂ ਆਇਆ ਹਾਂ ਠੀਕ ਹੈ ਮੈਨੂੰ ਅੱਜ ਪਤਾ ਕਿ ਰਿਸਕੀ ਹੁੰਦਾ ਜੇ ਸਾਰੀ ਚੀਜ਼ਾਂ ਜੇ ਐਵੇਂ ਈਜ਼ੀ ਹੁੰਦੇ ਸੀ ਲਾਈਫ ਥੋੜਾ ਕਰਾਂਗੇ ਕੈਮਰਾ ਕੰਮ ਇਹ ਅਸੀਂ ਉੱਥੇ ਜਾ ਕੇ 2-4 ਘੰਟੇ ਉੱਥੇ ਰਹਿੰਦੇ ਨੇ ਦੇਖਦੇ ਨੇ ਸਾਨੂੰ ਮੈਂ ਤੇ 8-7 ਦਿਨ ਉੱਥੇ ਇਹ ਆਖਿਰ ਤੂੰ ਕੱਲ ਨੂੰ ਨਹੀਂ ਆਉਣਾ ਮੈਂ ਨਹੀਂ ਮੈਂ ਕੱਲ ਨੂੰ ਨਹੀਂ ਆਉਣਾ ਅਸੀਂ ਰੋਜ਼ ਜਾਂਦੇ ਨੇ ਵੀ ਆਏ ਇੱਥੇ ਵੇਖਣ ਤੇ ਉਹਨੇ ਆਖਣਾ ਮੈਂ ਪੈਸੇ ਉਹਨਾਂ ਨੇ ਇਹਦੇ ਕੋਲ ਪੈਸੇ ਲੈਣੇ ਤਾਂ ਨਹੀਂ ਜਾਣਦੇ ਉਹਨੇ ਕਈ ਵਾਰ ਉਹ ਕਰ ਦਿੰਦਾ ਐਸ ਤਰ੍ਹਾਂ ਦੀ ਵੱਡੀ ਘੋੜੀ ਸੀ ਕੈਮਰੇ ਨੂੰ ਹਾਂਜੀ ਹਾਂ ਠੀਕ ਹੈ ਉਹ ਸਭ ਪਰ ਹੋਣਾ ਹਾਂ ਪੇਨ ਉਹ ਇੱਥੇ ਟਿੱਕਾ ਕਿ ਨਿਕਲ ਕੇ ਹੋਣੇ ਤੁਹਾਡੀਆਂ ਮੇਰਾ ਨਹੀਂ, ਬਹੁਤ ਬੁਰਾ ਹਾਲ ਸੀ ਕਾਂ ਕਿ ਦੱਸ ਕਿ ਜਿੱਦਾਂ ਬੰਦਾ ਵੱਢਦਾ ਹੋਵੇ ਹਾਂ ਮੈਂ ਦੱਸ ਬੜੀ ਨਹੀਂ ਡਰ ਨਹੀਂ ਇਹਦੀ ਲੰਮੀ ਆਪਣੀ ਲੱਕੜ ਮਾਈਂਡ ਦੀ ਮਾਈਂਡ ਦੀ ਹੁਣ ਮੈਂ ਪੈਰ ਤੇ ਲੱਗਦਾ ਸੋਚੋ ਮਾੜਾ ਮੋਟਾ ਨਾ ਘਰ ਵੀ ਮਰ ਨੂੰ ਛੇੜਿਆ ਕਰੋ ਪਾ ਕੇ ਨਾ ਸੱਚ ਦੇ ਉੱਤੇ ਜਾਂ ਦੱਬ ਇਹ ਚੰਗਾ ਵਕਤ ਪਾਇਆ ਤੇ ਆ ਜਿਹੜੀਆਂ ਚੀਜ਼ਾਂ ਕਾਇਟ ਹੁੰਦੀਆਂ ਨੇ ਹਾਂ ਐਕਸਰਸਾਈਜ਼ ਵਗੈਰਾ ਹਾਂ ਹੁਣ ਇਹਦਾ ਆਪਣੇ ਇਹ ਜਦੋਂ ਤੋਂ ਨਹਾਉਣੀ ਸਾਬਣ ਹੋਣੀ ਪਿੰਡੇ ਸਾਬਣ ਨਾਲ ਹੱਥ ਹੀ ਗਰਮ ਕਰਦਾ ਫਿਰ ਹੁਣ ਬਿਲਕੁਲ ਸਿੱਧੇ ਖੜੇ ਹੋ ਨਾਰਮਲ ਸਿੱਧੇ ਖੜੇ ਹੋ ਲੱਗਾ ਜੀ ਪਤਾ ਤੇਰਾ ਉਹ ਗੈਸ ਸੀ ਆ ਗੈਸ ਤੇ ਸੀ ਹਾਲੇ ਮੈਂ ਦੂਰ ਖੜਾ ਵਾ ਹਾਲੇ ਮੈਂ ਦੂਰ ਖੜਾ ਵਾ ਬਿਲਕੁਲ ਆਵੇ ਚਲੋ ਠੀਕ ਹੋ ਗਿਆ ਤੇ ਹੁਣ ਕੀ ਕਰਨਾ ਐਵੇਂ ਬਹਿਣਾ ਹਮੇਸ਼ਾ ਐਵੇਂ ਇਸ ਤਰ੍ਹਾਂ ਬੈਠ ਹੋਵੇ ਕੱਪੜੇ ਕਰੀ ਜਿਵੇਂ ਠੀਕ ਹੈ ਇਸ ਤਰ੍ਹਾਂ ਕਮਰ ਸਿੱਧੀ ਆਵੇਂ ਅਕੜਾਣੀ ਵੀ ਨਹੀਂ ਨਾਰਮਲ ਹੀ ਡੇਢ ਦੇ ਸਿੱਧੀ ਬੈਠੇ ਬੈਠੇ ਫਿਜ਼ੀਓ ਕਰਦੇ ਰਿਹਾ ਕਰੋ ਨਾਲ ਨਾਲ ਹਾਂ ਜੀ ਹੁਣ ਇਹ ਤਾਂ ਮੂਵ ਕੀਤੀ ਹੈਂਡ ਪ੍ਰੈਸ ਕਰ ਦਿੱਤਾ ਫਰਦਰ ਸੈਕਿੰਡ ਦੀ ਜ਼ਿਆਦਾ ਨਹੀਂ ਕਰਨਾ ਠੀਕ ਇੱਧਰ ਕੀਤੀ ਪੂਰਾ ਪ੍ਰੈਸ ਲਾਣਾ ਠੀਕ ਹੈ ਓਕੇ ਦੋ ਸਿੱਧਾ ਹੈ ਸਰਵਾਈਕਲ ਨੂੰ ਸਿੱਧਾ ਕਰ ਦਿਓ ਹੈ ਤੋਂ ਬਾਅਦ ਇਹ ਪੂਰੀ ਠੀਕ 8-10 ਸੈਕਿੰਡ ਠੀਕ ਹੈ ਕੀ ਕਰਦੇ ਜਾਓ ਤੁਸੀਂ ਨਾਲ ਠੀਕ ਹੈ ਤੇ ਸ਼ੋਲਡਰਸ ਤੁਸੀਂ ਵੀ ਮੂਵ ਕਰਿਆ ਕਰੋ ਖੜੇ ਖੜੇ ਤਾਂ ਫਿਜ਼ੀਓ ਕਰਦੇ ਰਿਹਾ ਕਰੋ ਇਹ ਤੁਹਾਨੂੰ ਜ਼ਰੂਰੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਕਰਦੇ ਰਿਹਾ ਕਰੋ ਕਰਦਾ ਰਹਿਣਾ ਇਹ ਕਰ ਲਿਆ ਕਰੋ ਮਤਲਬ ਮੂਵਮੈਂਟ ਦੇਣੀ ਕੋਲ ਲਾ ਕੇ ਇਹ ਦੇ ਸਕਦੇ ਹੋ ਪੂਰਾ ਖਿਚਾਵ ਆਏਗਾ ਦਰਵਾਜ਼ੇ ਨਾਲ ਖੜ ਕੇ ਅੱਗੇ ਪਿੱਛੇ ਹੋ ਸਕਦੇ ਹੋ ਠੀਕ ਹੈ ਨਾ ਤੇ these are the precautions you have to take ਠੀਕ ਹੈ ਨਾ I have make you all right ਤੁਹਾਨੂੰ ਮੈਂ ਠੀਕ ਕਰ ਦਿੱਤਾ ਕੀ ਹੁੰਦਾ ਕਿ ਬੋਡੀ ਦੇ ਵਿੱਚ ਬੋਨ ਜਿਹੜੀ ਆਪਣੀ ਜਗ੍ਹਾ ਤੇ ਨਹੀਂ ਹੁੰਦੀ ਤੇ ਉਹ ਹਿਲਦੀ ਹੈ ਤੇ ਉਹ ਜਿਹੜਾ ਨਾ ਪ੍ਰਿਕ ਕਰਦੀ ਹੈ ਤੇ ਨਸ ਸਾਡੇ ਨੂੰ ਬਲੌਕ ਹੋ ਜਾਂਦਾ ਹੈ ਠੀਕ ਹੈ ਤੇ ਬਲੌਕ ਇਸ ਕਰਕੇ ਸਾਨੂੰ ਪੇਨ ਹੁੰਦੀ ਹੈ ਸਾਡਾ ਇਨਸਟੈਂਟ ਰਿਲੀਫ ਸਾਡੇ ਟ੍ਰੀਟਮੈਂਟ ਇਸ ਕਿਉਂ ਹੁੰਦਾ ਹੈ ਉਹ ਖਾਲੀ ਇਸ ਕਰਕੇ ਹੁੰਦਾ ਹੈ ਕਿ ਮਤਲਬ ਜਿਹੜਾ ਬੋਨ ਨੂੰ ਸੈੱਟ ਕਰਨੇ ਆ ਬੋਨ ਸੈਟਿੰਗ ਹੈ ਨਾ ਮੇਨ ਸਾਡਾ ਟ੍ਰੀਟਮੈਂਟ ਬੈਸਟ ਇਜ਼ ਬੋਨ ਸੈਟਿੰਗ ਹੈ ਉਹ ਆਪਣੀ ਜਗ੍ਹਾ ਤੇ ਆ ਜਾਂਦੀ ਹੈ ਨਰਮ ਫ੍ਰੀ ਕਰਦੀ ਹੈ ਤੇ ਬਲੱਡ ਦਾ ਫਲੋ ਸਟਾਰਟ ਹੋ ਜਾਂਦਾ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਹੁਣੇ ਬਾਅਦ ਵਿੱਚ ਦੱਸਾਂਗੇ ਨਹੀਂ ਤੁਸੀਂ ਪਤਾ ਲੱਗ ਜਾਂਦਾ ਤੇ ਟ੍ਰੀਟਮੈਂਟ ਦਿੰਦੇ ਨੇ ਤੁਹਾਨੂੰ ਕਿੰਨਾ ਆਰਾਮ ਆ ਗਿਆ ਠੀਕ ਹੈ ਕਿ ਨਹੀਂ ਤੇ ਤੁਸੀਂ ਉਸ ਟਾਈਮ ਬਿਲਕੁਲ ਰਿਲੈਕਸ ਹੋ ਆਪਣੀ ਬੋਡੀ ਤੁਹਾਡੀ ਕੰਪਲੀਟ ਰਿਲੈਕਸ ਸੀ ਬਟ ਸਾਈਕੋਲੋਜੀਕਲੀ ਯੂ ਵਰ देयर ਕਿ ਯੂ ਆਰ ਹੈਵਿੰਗ ਪੇਨ ਓਵਰ ਹੇਅਰ ਐਟ ਦੈਟ ਟਾਈਮ ਯੂ ਆਰ ਨਾਟ ਹੈਵਿੰਗ ਪੇਨ ਠੀਕ ਹੈ ਨਾ ਤੇ ਅਦਰਵਾਈਜ਼ ਕੀ ਹੁੰਦਾ ਇਨਸਟੈਂਟ ਫਲੋ ਤੁਸੀਂ ਦੇਖੋ ਇੰਨਾ ਮਾਈਂਡ ਤੁਹਾਡਾ ਕਦੀ ਨਹੀਂ ਖੁੱਲਿਆ ਹੋਣਾ ਬਿਨਾਂ ਇਸ ਕੰਮ ਲਿਆ ਹੈ ਠੀਕ ਹੈ ਕਦੀ ਵੀ ਨਹੀਂ ਇਹ ਹੈ ਤੁਹਾਡਾ 45 ਸਾਲ 50 ਸਾਲ ਜੋ ਵੀ ਏਜ ਹੈ ਤੁਹਾਡੀ ਮਤਲਬ ਤੁਹਾਨੂੰ ਨਹੀਂ ਲੱਗਾ ਹੋਣਾ ਕਦੀ ਵੀ ਇੰਨਾ ਰਿਲੀਫ ਜਿੰਨਾ ਅੱਜ ਲੱਗ ਰਿਹਾ ਠੀਕ ਹੈ ਜਦੋਂ ਦਿਮਾਗ ਤੇ